हमने नाश्ता कर लिया है। एक मिनट पा, मैं खाने अच्छा हाँ, खाने दो उसको, खाने दो, ये भी पुराना है। क्या बात, यूट्यूब वाली पहली कमाई इत्थे जानी। मैं कहना जी इस दौर दे माशाल्लाह बल्ले बल्ले यार, इस दौर च इस तो बड़ी नियमत कोई नहीं बाबा जी। पिंडर साहब ओ आईफोन आ गया, परा परा हो जो आईफोन आ गया। ए भाई इस नेकी दा ना सिला रब भी दे सकदा कि नहीं, 15 फुल साइज डब्बा पैक। नहीं हाले उमरा तू कराया वो नेकी नहीं तो ना बड़ी है नेकी नहीं भी। बस बंदियां नु महसूस ए वड्डी हो रही है, हालांकि वो वड्डी नेकी वो वड्डी किने बंदियां नु आम बंदियां नु हुंदी है महसूस। करो ही शुरू ते आ देखी। अच्छा अंजम नाल ना अंजम डेरा बना रहे अपना ना, पुराने बहुते हुंदे ना मिलन वास्ते। अंजम आ की बनाउंदे आ? ए बनाई सी जी 12 दरी। भाई साहब ओ सारे खेल दे कोई ना, खेल के जरा खेल के ऐ करना है। खिलो अस्सलाम वालेकुम जी सारे दोस्तों नूं, सत श्री अकाल। अज दे नवे ब्लॉग च ताड़े रूबरू सानू ब्लॉग बनाउण ते ला गए नाल दे नाल ट्रैवल कपल वाले। अज उन्हां कोल छुट्टी लई लाहौर ने ते मैं जांदा पिया जी इस वेले समुंदरी अगे आ तांदड़े वाला तो पहलों रमेश आ अंजम सरोया साडा दोस्त उहनूं लैणा रस्ते चों ते उधरों वकार आ रहा वा ननकाना साहब तों। असीं जाणा अज राजनपुर जिवें तुहानूं पता ही आ असीं पिछले साल तो लगे हाँ जिहड़े जिथे फ्लड आया सी उन्हां एरियाज़ च खालसा एड की तावन दे नाल उन्हां दी मदद दे नाल उत्थे वाटर फिल्ट्रेशन प्लांट ला रहे हैं, नाल घर बनाए दो बस्तियां अडोप्ट कीतियां ने, घर बन रहे ने साडे तकरीबन ऑलमोस्ट 32 दे कोल कंप्लीट हो चुके ने। सो साडा फिर विजिट हुंदा महीने दो बाद जदों आईए नवें घरां दी निशान देना हुंदा जिथे शुरू करने। सो मैं कहा नाल दी नाल तुहानूं इह ब्लॉग भी विखाउंदे आ, नाल शुगर मेला करदे जावांगे सारिआं नूं नाल रस्ते 'च, नाल तुहानूं विखाउंदे जावांगे वी किधर किधर नूं राजनपुर आ ते राज की हुंदा ते की करदे आ, ते सारा कुछ अज दे इस ब्लॉग 'च तुहानूं वेखण नूं मिलेगा। ते जुड़े रहना नाल नाल साडे ते, स्किप नहीं करना ब्लॉग, बड़ा शुगर मेला नाल होण वाला नाल तुहानूं नाल मेरे समी आ। हाँ नाल समी ते गुपकार नूं ते अंजम नूं असीं लैणा हले। हाँ इहदा भुल गया मैनूं, इहदा भुल गया। सो अगर फिर मिलते हैं आप रस्ते दूजे दोस्तों के नाल करावे। आ जाओ कबड्डी चौक, कबड्डी चौक पहुँच गए जी आप समुंदरी का पहले ही हाँ जी कबड्डी चौक, क्योंकि इतों के समुंदरी के भी कबड्डी वाले मुंडे बहुत ने, नफीस लाला बैदुल्ला माना किन्ने सारे ने प्लेयर इतों के। और जी अच्छा की हाल है, ये पैसे तुम देन दिया कि तुम इनू देन दे? अच्छा क्यों भाई ये पैसे तू देन दिया कि लैन दिया? ਪੈਸੇ ਕੌਣ ਦੇਣ ਦਿਆ ਦੱਸ ਤੂੰ? ਬਿੱਲ ਪੈਸੇ ਤਾਂ ਸਵੇਰ ਟਾਈਮ ਦਿੰਦਾ ਹੁੰਦਾ, ਸ਼ਾਮ ਨੂੰ ਮੈਂ ਵਾਪਸ ਲੈ ਲੈਂਦਾ। ਮਿਲਣਾ ਵੀ ਆ ਕਿ ਉਵੇਂ ਹੀ ਹੁਣ ਗਾਂ ਖਤਰੇ ਫਿਰਨਾ? ਡਰਨ ਕਿਹੜੀ ਗੱਲ ਤੋਂ ਆ? ਬੈਠ ਕਿਹੜੀ ਗੱਲ ਤੋਂ ਡਰਦੇ ਆ? ਹਾਂਜੀ ਲਿਆਉਣਾ ਡਰਨ ਕਾਹ ਤੋਂ ਆ? ਕੈਮਰਾ ਚੱਲਦਾ ਕੈਮਰੇ ਨੂੰ ਡਰਦਾ ਸਾਥ ਰਹੇ ਔਰ ਸ਼ਾਰਟ। ਕਿੰਨੀ ਦੂਰ ਹੈ? ਕਿੰਨੀ ਦੂਰ? वकार भी आ गया। लवली का फोन आया, लवली लाहौर है, कल आप भी मिलना, कल का ब्लॉग लवली ना करांगे। वेलकम वाल नहीं खड़े कराए ਤੁਸੀਂ ਏਦਾਂ ਲੱਗਣ ਡਿਆ?
ਕੌਣ ਮਿੱਠਾ ਕਰੀ ਜਾਂਦੇ ਮਿੱਠਾ ਕਰੀ ਜਾਂਦੀਆਂ ਲੋ ਚਲੋ ਅੰਜਮ ਅੰਕਲ ਮਾਰਾਂਗੇ ਉੱਡੋ ਅੰਜਮ 12 ਦਰੀ ਸੋਣੀ 12 ਦਰੀ ਖੈਰ ਨਹੀਂ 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 ਹੈ ਅਸਲੀ ਹੈ ਬਾਬਾ ਫੜ ਫੜ ਅੰਜਮ ਫੜ ਫੜ ਜਾਗੇ ਅਸਲੀ ਇਹ ਧਾਰ ਲੈਂਦਾ ਪੈਸੇ ਦੇਣੇ ਆ ਦੇ ਪੈਸੇ ਆਪਣਾ ਕਾਰਡ ਏਟੀਐਮ ਕਾਰਡ ਕਿਹੜਾ ਏਟੀਐਮ ਕਾਰਡ ਤੇਰੇ ਮੈਂ ਲਿਖਾ ਕੇ ਇਸ ਨੰਬਰ ਤੇਰੇ ਕਾਰਡ ਦਾ ਨੰਬਰ ਲਿਖਾ ਕੇ ਉਹ ਚਾਚਾ ਜੀ ਇੱਕ ਮਿੰਟ ਰਹਾ ਤੇ ਆਇਓ ਚਾਚਾ ਜੀ ਆਇਓ ਇਹ YouTube ਵਾਲੀ ਪਹਿਲੀ ਕਮਾਈ ਇੱਥੇ ਜਾਣੀ ਹੈ ਆਧਾਰ ਕੀਤਾ ਸੁਭਾਨ ਠੀਕ ਹੈ ਕੀ ਬਾਤ ਇਹ YouTube ਵਾਲੀ ਪਹਿਲੀ ਕਮਾਈ ਇੱਥੇ ਜਾਣੀ ਮੈਂ ਕਹਿੰਦਾ ਜੀ ਇਸ ਦੌਰ ਦੇ ਮਾਸ਼ਾਅੱਲਾ ਪਹਿਲਾਂ ਝੋਟੀ ਚੰਗੀ ਜਿਹੜੀ ਸੁਥਰੀ ਓਹਦੇ ਮੁੱਲ ਆ ਸੂਣ ਵਾਲੀ ਤਾਜ਼ੀ ਯਾਰ ਆਹ ਤਾਂ ਕੰਮ ਤੂੰ ਬੜਾ ਕੀਤਾ ਬੈਠ ਫਿਰ ਮੈਂ ਨਾਸ਼ਤਾ ਕਰਾਵਾਂ ਤੈਨੂੰ ਬੈਠ ਬਾਕੀ ਗੱਲਾਂ ਬਹਿ ਕਰ ਰੱਬ ਹੀ ਦੇ ਸਕਦਾ ਕਿ ਨਹੀਂ 15 ਫੁੱਲ ਸਾਈਜ਼ ਡੱਬਾ ਪੈਕ ਨਹੀਂ ਹਾਲੇ ਉਮਰਾਂ ਤੂੰ ਕਰਾਇਆ ਉਹ ਨੇਕੀ ਨਹੀਂ ਤੇ ਉਹਦੇ ਨਾਲ ਵੱਡੀ ਹੈ ਨੇਕੀ ਦੇਂਦੀ ਉਹ ਬਸ ਬੰਦਿਆਂ ਨੂੰ ਮਹਿਸੂਸ ਇਹ ਵੱਡੀ ਹੋ ਰਹੀ ਹੈ ਹਾਲਾਂਕਿ ਉਹ ਵੱਡੀ ਨੇਕੀ ਉਹ ਵੱਡੀ ਕਿਹੜੇ ਬੰਦਿਆਂ ਨੂੰ ਆਮ ਬੰਦਿਆਂ ਨੂੰ ਹੁੰਦੀ ਹੈ ਮਹਿਸੂਸ ਕਰੋ ਹੀ ਸ਼ੁਰੂ ਤੇ ਆ ਦੇਖੀ ਮਾਰੋ ਕੋਈ ਬ్రో ਖੈਰ ਮਾਰੋ ਨਾਲ ਹੀ ਮੈਂ ਕਹਿੰਦਾ ਮਠਿਆਈ ਵੀ ਲੈ ਆਇਆ ਹਾਂਜੀ ਮਠਿਆਈ ਤੁਹਾਨੂੰ ਚਾਹ ਨਾ ਕਿਵਾਂ ਚਲੋ ਜੀ ਆ ਜੀ ਤੂੰ ਵੈਲ ਪਤਾ ਕਿੰਨੇ ਚ ਪੈਣਾ ਹੈ ਇਹ 4 ਲੱਖ ਦਾ ਨਾ ਤੇ 1,50,000 ਟੈਕਸ ਹੋ ਗਿਆ 5,50,000 ਤੇ 2,000 ਰੁਪਇਆ ਮਠਿਆਈ ਦਾ ਪਾਲਾ 5,87,000 ਰੁਪਏ ਚ ਪੈਣਾ ਇਹ ਜਿੰਨੇ ਚ ਵੀ ਪੈ ਜਾਵੇ ਆਪਣੇ ਕੋਲ ਏਟੀਐਮ ਕਾਰਡ ਨੰਬਰ ਆ ਪੰਜਾਬੀ ਲਹਿਰ ਦਾ ਵੱਡੇ ਭਰਾ ਨੂੰ ਕਹਿਣ ਡਿਆ ਬਾਈ ਰੱਖੀ ਯਾਰ ਹਮਨੇ ਨਾਸ਼ਤਾ ਕਰ ਲਿਆ ਹੈ ਖਾਣੇ ਦੋ ਉਸਕੋ ਖਾਣੇ ਦੋ ਯੇ ਵੀ ਪਰੌਣਾ ਹੈ ਅਬ ਹਮ ਗਾਮਜ਼ਨ ਹੋ ਗਏ ਰਾਹੋਂ ਪੇ ਤੇਰੇ ਮੋਬਾਈਲ ਚ ਆਇਆ ਹੈ ਅੰਦਰੋਂ ਅੰਦਰੋਂ ਆਇਆ ਖੋਲ ਕੇ ਇੱਕ ਮਿੰਟ ਪੁੱਠਾ ਖੋਲ ਪੁੱਠੀ ਖੋਲ ਗਈ ਅਸੀਂ ਜੀ ਬੜੇ ਸ਼ੁਕਰ ਗੁਜ਼ਾਰ ਹਾਂ ਨਾਸਰ ਢਿੱਲੂ ਦੇ ਜੀ ਕਿਹੜੀ ਗੱਲ ਤੋਂ ਆਈਫੋਨ ਚੰਗਾ ਜੀ ਚਾਹ ਚੂ ਪੀ ਲਈ ਨਾਸ਼ਤਾ ਕਰ ਲਿਆ ਅੰਜਮ ਇਹਦੀ ਥੋੜ੍ਹਾ ਜਿਹਾ ਮਸਲਾ ਇਹਨੂੰ ਮੈਂ ਮੋਢਾ ਦੇ ਕਿਵੇਂ ਰੱਖਿਆ ਮੋਬਾਈਲ ਨਹੀਂ ਵਲਾਗ 'ਚ ਮੋਬਾਈਲ ਆਊਗਾ ਮੇਰਾ ਅੱਛਾ ਅੰਜਮ ਨਾਲ ਨਾ ਅੰਜਮ ਡੇਰਾ ਬਣਾ ਰਿਹਾ ਆਪਣਾ ਨਾ ਪੁਰਾਣੇ ਬਹੁਤੇ ਹੁੰਦੇ ਨਾ ਮਿਲਣ ਵਾਸਤੇ ਅੰਜਮ ਆ ਕੀ ਬਣਾਉਣ ਡਿਆ ਇਹ ਬਣਾਈ ਸੀ ਜੀ 12 ਦਰੀ ਮਿਸਤਰੀ ਉਹਨੂੰ ਕੰਮ ਕੁਮ ਨੀ ਛੇਤੀ ਦਿੰਦਾ ਉਹ ਨਾ ਮਤਲਬ ਉਹ ਕੰਮ ਏਦਾਂ ਹੀ ਕਰਦਾ ਉਹ ਸਾਡੇ ਪਿੰਡ ਦਾ ਇੱਕ ਭਾਈ ਆ ਉਹਦੇ ਕੋਲ ਚਲਾ ਗਿਆ ਆਂਦਾ ਭਾਈ ਆਂਦਾ ਯਾਰ ਟੂਵੈਲ ਦਾ ਬੋਰ ਨਾ ਥੋੜਾ ਥੱਲਿਓ ਖਰਾਬ ਹੈ ਇਹ ਤੇ ਇੱਟਾਂ ਚਾਰ ਲਾ ਦੇ ਆਂਦਾ ਲਾ ਦੇਣਾ ਉੱਥੇ ਚਲਾ ਗਿਆ ਹੁਣ ਮਿਸਤਰੀ ਓਦਾਂ ਦਾ ਹੀ ਹੈ ਉਹ ਹੁਣ ਉੱਥੇ ਗਿਆ ਨਾ ਜਦੋਂ ਟੂਵੈਲ ਤੇ ਉੱਥੇ ਪੌੜੀ ਹੈ ਨਾ ਉਹ ਆਂਦਾ ਭਾਈ ਆਂਦਾ ਮੈਂ ਮਿਸਤਰੀ ਪੌੜੀ ਲੈ ਕੇ ਆਇਆ ਉਹ ਲੈ ਚੌੜੀ ਦਾ ਪੌੜੀ ਕੀ ਕਰਨੀ ਛੱਡ ਠਾਂ ਤੂੰ ਪੱਲੀ 'ਚ ਚਾਰ ਇੱਟਾਂ ਰੱਖ ਰੱਸੀ ਬੰਨ ਤੇ ਮੈਨੂੰ ਠਾਹ ਲਾ ਦੇ ਉਹ ਹਲੀ ਉਹਨੇ ਪੱਲੀ ਬੰਨੀ ਐਵੇਂ ਕੀਤਾ ਥੋੜ੍ਹਾ ਜਿਹਾ ਠਾਹ ਗਿਆ ਪੱਲੀ ਪਾਟ ਗਈ ਮਿਸਤਰੀ ਉਹਨਾਂ ਦੇ ਦੋਵੇਂ ਗੁੱਟ ਦੋਵੇਂ ਗਿੱਟੇ ਨਿਕਲ ਗਏ ਵਕਾਰ ਭਾਈ ਚਲਾਓ ਕਿੱਧਰ ਗਿਆ ਤੇ ਅੰਜਮ ਆ ਕੀ ਬਣਾਇਆ ਵਾ ਇਹ ਜੀ ਆਪਣਾ ਝੋਟੀਆਂ ਰੱਖਣ ਲੱਗੇ ਆ ਜੀ ਆਪਣਾ ਇਹ ਵਕਾਰ ਭਿੰਡਰ ਵਾਲਾ ਕੰਮ ਅੱਛਾ ਹਾਂ
ਅੱਛਾ ਇੱਥੇ ਝੋਟੀਆਂ ਰੱਖਣੀਆਂ ਹਾਂਜੀ ਇੱਥੇ ਝੋਟੀਆਂ ਰੱਖਣੀਆਂ ਦੇਖੋ ਭਾਜੀ ਇਹਦੀ ਝੋਟੀਆਂ ਰੱਖਣੀਆਂ ਇੱਥੇ ਸਾਰੀਆਂ ਆ ਮੇਰਾ ਮੋਬਾਈਲ ਹਾਂਜੀ ਇਹ ਮੋਬਾਈਲ ਆ ਚੰਗਾ ਵੀ ਆਪਣਾ ਚੰਗਾ ਜੀ ਪਿੰਡਰ ਸਾਹਿਬ ਤੁਸੀਂ ਅੱਗੇ ਆ ਜਾਓ ਨਹੀਂ ਨਹੀਂ अल्लाह दी कसम आपे हाथ लगा दो गल्लां दिखाणियां जी एक तां तुसीं देख सकदे जी मैं अगे बैठा वकार पिंडर पिछे बैठा ओदा ही वजह की बस एदी वजह मेन तो हैगी आह मेरे को आई 15 नंबर फुल साइज अच्छा हां जी वकार को 14 नंबर जी मैं ओदे को 15 ही नहीं ऐसी गरीब है मेरे को 14 है नहीं वो स्टार बड़ा फिर तू बड़ा स्टार है ना मतलब हां मैं बड़ा स्टार है मेरा अदा फिर 1 इंच बड़ा जी ये है कमलिया आगे ड्राइवर बैंदे ही मालिक दे पीछे बैंदे ड्राइवर भी तुम दिखा देने हैं थोड़ा जान कर हां जी हम जा रहे हैं हम इधर से निकल पड़े हैं ये जो व्लॉग बना दे हाँ जी व्लॉग बन रहा है ना अच्छा गो ठीक है तो हम पहुंच जाएंगे तो हम आपको बताएंगे की बताएंगे जब हम पहुंच जाएंगे हां सफरे पहने अपन शुगर बाबा हो गया हां अल्लाह ताला सफर भी कर लिए दुआ करियो खैर करी जाइए तो खैर करी आइए आमीन आमीन ते शुगर दे नाल नाल ਤੁਹਾਨੂੰ ਰਸਤਾ ਵੀ ਰਸਤੇ 'ਚ ਜਿਸ ਜਿਸ ਰੁਕਾਂਗੇ ਛੋਟੇ ਛੋਟੇ ਕਲਿੱਪ ਤੁਹਾਡਾ ਸ਼ੇਅਰ ਕਰਦੇ ਰਹਾਂਗੇ ਰਾਜਨਪੁਰ ਜਾ ਕੇ ਕਿੰਨਾ ਕੰਮ ਹੋ ਚੁੱਕਿਆ ਸਾਡੇ ਜਿਹੜੇ ਘਰਾਂ ਦੀ ਤਮੀਰ ਸ਼ੁਰੂ ਆ ਉਹ ਵੀ ਤੁਹਾਨੂੰ ਵਿਖਾਉਣੇ ਦੀ ਅਪਡੇਟ ਦਿੰਦੇ ਆ ਜਾਓ ਲਓ ਜੀ ਅਮਲ ਸਰੋਇਆ ਸਾਹਿਬ ਨੂੰ ਲੱਗ ਗਿਆ ਧਿਆਕਾ ਚਾਹ ਦਾ ਅਤੇ ਆਪਾਂ ਮੁਲਤਾਨ ਨੇ ਰੋਕ ਕੇ ਨਾਲੇ ਸੋਨ ਹਲਵਾ ਖਾ ਲਈਏ ਤੂੰ ਪੰਜਾਬੀ ਨਹੀਂ ਆਉਂਦੀ ਤੈਨੂੰ ਹਾਂ ਉਹ ਵਿੱਚ ਫਸ ਗਿਆ ਵਿੱਚ ਫਸ ਗਿਆ बंदा बिच फस गया साडा बंदा बिच फस गया चल किवें जानदा किवें वीडियो वेखदा इहदी और कीड़ी वीडियो वेखी सारी जे खुरली च बह गए ने टीवी जेड़ी ओ ना ओ इने नवा फोन लिया ही होवे बा इनु ते बंदे बस कर आईफोन तुसी भाई जानदे नु नहीं तुसी जानदे नु तीन वोट निकला है तेरे वीडियो बन रही तू के जानदा तू के जानदा ओ पूछो नु जानदा मामा सियाने कहिंदे भी सफर करना चाहिदा सफर च बरकत आ सफर च बंदा सिखदा ते असी ओ समुंदरियों चढ़े हैं जी ते इत्थे हुण जी असी मुल्तान पहुंच गए यार चंगे रहि मेरा व्लॉग ही तबाह कर दे चल चल लो जी फिर चाह चाह जी पी रहे हैं तेरी चाह किथे चाह चल रही है मुल्तान दी चाह नाल सोन हलवा दोस्ता सोन हलवा ते ल्याई यार नस के लिया हाँ वेखो सोलह दिन दुकाना इतने बहुत लगिया होंगे ना सारिया यह होटल आ वैस्ट वसेब रेस्टोरेंट आ सोन हलवा लै के आ गया वाह रख हाँ इतने खोल रहा जिम करके दुबई मठियाई नहीं खांदे सी बड़ा सूत रहना दो डब्बे लै लो ये खादा नाल जाके जिम कर दुबई मठियाई आ गई सानू इंडिया तो रोज कोई ना कोई लै आंदा उत्थे ना तो मैं जिम करके ओना घंटा डेढ़ ला के छोटे परवाह कोई नहीं जिथे मर्जी पा दो राजनपुर आप आ गए पहुंच गए
ਰਾਜਨਪੁਰ ਆਪਾਂ 4 ਘੰਟੇ ਚ ਪਹੁੰਚ ਗਏ 10:30 ਤੁਰੇ ਸਨ ਅਸਲਾਮ ਅਲੈਕੁਮ ਅਸੀਂ ਹੋ ਗਏ ਆ ਲੇਟ ਸ਼ੂਟਰ ਗੱਡੀ ਜਾ ਰਹੀ ਹੈ ਤੇ ਬੰਦਾ ਸਾਡਾ ਜਿਹੜਾ ਨਾ ਦੋਵੇਂ ਹੱਥ ਪਾਈ ਬੈਠਾ ਭਾਈ ਕੀ ਹੈ ਅਸੀਂ ਸੁਣਿਆ ਕੀ ਹੋਇਆ ਮੈਨੂੰ ਯਾਰ ਕਿਤੇ ਮੌਤ ਕਰਾ ਗੱਡੀ ਰਕਾ ਕਿਤੇ ਆਂਦਾ ਮੈਨੂੰ ਪਿਸ਼ਾਬ ਕਰਾਵਾ ਤੇ ਉੱਤੇ ਗੰਢੇਰੀਆਂ ਆਈਆਂ ਯਾਰ ਗੰਢੇਰੀਆਂ ਲਿਆ ਤੂੰ ਕੀ ਯਾਰ ਤੂੰ ਕਰੀ ਜਾਂਦਾ ਇਹੋ ਜਿਹੇ ਬੱਚੇ ਇਧਰ ਦੇ ਮਾਈਕ ਭਾਈ ਪ੍ਰੈਸ਼ਰ ਪਾਇਆ ਲਓ ਜੀ ਲੰਮੀ ਡਰਾਈਵ ਤੋਂ ਬਾਅਦ 6 ਘੰਟੇ ਦੀ ਤਕਰੀਬਨ ਡਰਾਈਵ ਤੋਂ ਬਾਅਦ ਆਪਾਂ ਆਖਿਰਕਾਰ ਪਹੁੰਚ ਗਏ ਹਾਂ ਰਾਜਨਪੁਰ ਤੋਂ ਵੀ ਅੱਗੇ ਉਹਨਾਂ ਪਿੰਡਾਂ 'ਚ ਕੋਹੇ ਸੁਲੇਮਾਨ ਵਾਲੀ ਸਾਈਡ 'ਤੇ ਜਿੱਥੇ ਆਪਾਂ ਸਲਾਬ ਦੇ ਏਰੀਏ 'ਚ ਫਿਰਦੇ ਰਹੇ ਸਾਂ ਹੁਣ ਇੱਥੇ ਆਪਾਂ ਘਰ ਸ਼ੁਰੂ ਕਰਵਾਏ ਨੇ ਘਰਾਂ ਦਾ ਕੰਮ ਤਕਰੀਬਨ ਆਲਮੋਸਟ 32 ਹੋ ਚੁੱਕੇ ਨੇ ਕੰਪਲੀਟ ਬਾਕੀ ਉੱਥੇ ਆਈਦਾ ਵਾ ਮਹੀਨੇ ਤੋਂ ਬਾਅਦ ਚੱਕਰ ਚੁੱਕਰ ਮਾਰਨ ਵੀ ਕਿੰਨਾ ਕੰਮ ਹੋ ਗਿਆ ਕੱਲ੍ਹ ਫਿਰ ਆਏ ਦੇਰ ਸਾਨੂੰ ਵਾਹਵਾ ਹੋ ਗਈ ਹੈ ਹੋਰ ਜੀ ਕੀ ਹਾਲ ਹੈ ਸਰ ਜੀ ਕੀ ਹਾਲ ਹੈ ਹੋਰ ਸਹੀ ਠੀਕ ਵਧੀਆ ਕੀ ਹਾਲ ਹੈ ਸਾਈਂ ਠੀਕ ਹੋ ਇਹ ਕਿਦਾਂ ਚਲੋ ਘਰ ਤੁਹਾਡੇ ਤਟਾਂ ਦਾ ਬਣਨ ਡਿਆ ਹੋਇਆ ਤੇਰਾ ਬਣ ਰਿਹਾ ਘਰ ਅੱਛਾ ਅੱਗੇ ਕਿੱਥੇ ਸੀ ਪਹਿਲਾਂ ਅੱਛਾ ਕਿੱਧਰ ਗਿਆ ਡਿੱਗਿਆ ਚਲੋ ਚਲੋ ਮੁਬਾਰਕ ਹੋਏ ਘਰ ਬਣ ਗਿਆ ਬਣ ਚੱਲਾ ਖੈਰ ਕਰੇ ਕੀ ਬਾਬਾ ਜੀ ਦੱਸਿਓ ਕੀ ਨਾਂ ਤੁਹਾਡਾ ਮੇਰਾ ਨਾਂ ਜੀ ਖਾਦਮ ਹੁਸੈਨ ਬਸਤੀ ਕੰਧੇਲ ਸਾਡੇ ਇਲਾਕੇ ਦੇ ਵਿੱਚ ਇੱਥੇ ਕਿ ਸੈਲਾਬ ਆਇਆ ਤਬਾਹੀ ਕਰ ਗਿਆ ਮਕਾਨਾਤ ਮੁਨਦਮ ਕਰ ਗਏ ਖਾਲਸਾ ਏਡ ਵਾਲੀ ਦੀ ਮਿਹਰਬਾਨੀ ਸੀ ਪਹਿਲੇ ਨਲਕੇ ਦਾ ਪਾਣੀ ਵਸੈਲ ਸਾਰਾ ਬਣਾ ਲਏ ਗਏ ਨੇ ਹੁਣ ਅਲਹਮਦੁਲਿਲਾ ਸਾਹਿਬ ਕੋ ਮਕਾਨਾਤ ਰਹਿੰਦੇ ਅੰਦਰ ਅੱਲਾਹ ਤਾਲਾ ਉਹਨੇ ਕੋਈ ਜਜ਼ਾ ਖੈਰ ਦੀ ਦੇਵੇ ਅਸੀਂ ਪਹੁੰਚ ਗਏ ਜੀ ਅੱਜ ਅਸੀਂ ਦੂਜੀ ਸਾਈਡ ਤੋਂ ਆਏ ਹਾਂ ਅਤੇ ਅੱਗੇ ਇਸ ਸਾਈਡ ਤੋਂ ਆਈ ਜਾਂਦਾ ਹੈ ਪਹਿਲੋਂ ਅਸੀਂ ਘਰਾਂ ਦੇ ਤਮੀਰ ਦੇ ਦੌਰਾਨ ਹੀ ਭਾਈ ਸਾਹਿਬ ਨਾਲ ਭਾਈ ਰਵੀ ਸਿੰਘ ਖਾਲਸਾ ਏਡ ਵਾਲਿਆਂ ਨਾਲ ਉਹਨਾਂ ਨਾਲ ਗੱਲ ਕੀਤੀ ਸੀ ਇੱਥੇ ਦੇ ਕਾਲੀ ਸਾਹਿਬਾਂ ਦੇ ਵੀ ਮਸਜਿਦ ਵੀ ਬਣਵਾ ਕੇ ਦਿਉ ਅਤੇ ਉਹਨਾਂ ਨੇ ਬਹੁਤ ਖੁਸ਼ ਦਿਲੀ ਨਾਲ ਕਿਹਾ ਵੀ ਜ਼ਰੂਰ ਯਾਰ ਅਤੇ ਨੇਕੀ ਦਾ ਕੰਮ ਹੈ ਜ਼ਰੂਰ ਕਰੋ ਅਤੇ ਆਪਾਂ ਮਸਜਿਦ ਵੀ ਜਿਹੜੀ ਆ ਉਹਦੀ ਵੀ ਤਮੀਰ ਉਹਨਾਂ ਕਰਵਾਈ ਅਤੇ ਬਾਕੀ ਹੁਣ ਤੁਹਾਨੂੰ ਘਰਾਂ 'ਤੇ ਲੈ ਕੇ ਚੱਲਦੇ ਆ ਜੋ ਇਹ ਇਸ ਪੈਟਰਨ ਦੇ ਅਸੀਂ ਬਣਾਈ ਦੇ ਆ ਤਕਰੀਬਨ 15-16 ਦਾ ਕਮਰਾ ਅਤੇ 10x10 ਦਾ ਕਿਚਨ ਪਹਿਲੇ ਦਰਵਾਜ਼ੇ ਜਿਹੜੇ ਉਹ ਲਾਈ ਦੇ ਸੀ ਲੋਹੇ ਦੇ ਅਤੇ ਹੁਣ ਦਰਵਾਜ਼ੇ ਲੱਕੜ ਦੇ ਕਿਉਂਕਿ ਇਹਨਾਂ ਦੀ ਡਿਮਾਂਡ ਸੀ ਵੀ ਉਹ ਲੋਹੇ ਦੀ ਨਹੀਂ ਸਾਨੂੰ ਉਹਨਾਂ ਲੱਕੜ ਦੇ ਦਰਵਾਜ਼ੇ ਲਾ ਕੇ ਦਿਓ ਇੱਧਰ ਜ਼ਿਆਦਾ ਉਹ ਟਰੈਂਡ ਹੈ ਅਤੇ ਇਹ ਸਾਡਾ ਇਹ 23ਵਾਂ ਸੀ ਉਦੋਂ ਆਹ 23ਵਾਂ ਵਾ ਅਤੇ ਸਾਡੇ ਆਲਮੋਸਟ ਹੁਣ 32 ਜਿਹੜੇ ਵਾ ਕੰਪਲੀਸ਼ਨ 'ਤੇ ਨੇ ਕੰਪਲੀਟ ਹੋ ਚੁੱਕੇ ਨੇ ਆਹ ਜਿਹੜੇ ਹੈਂਡ ਪੰਪ ਤੋਂ ਨਜ਼ਰ ਆ ਰਹੇ ਅਤੇ ਨਾਲ ਵਾਸ਼ਰੂਮ ਆ ਰਹੇ ਨਜ਼ਰ ਹੈ ਜਿੱਥੇ ਵਾਸ਼ਰੂਮ ਹੈ ਥੋੜ੍ਹੀ ਜਿਹੀ ਦੂਰ ਉੱਥੇ ਹੈਂਡ ਪੰਪ ਵੀ ਲਵਾਇਆ ਇੰਸਟਾਲ ਕਰਵਾ ਦਿੱਤਾ ਇਹ ਤਕਰੀਬਨ ਜਿਹੜਾ ਰਾਜਨਪੁਰ ਡਿਸਟ੍ਰਿਕਟ ਆ ਇਹਦੇ ਅਰਾਊਂਡ 500 ਦਾ ਟਾਰਗੇਟ ਹੈ ਹਾਲੀ ਕੁਛ ਵਿੱਚੋਂ ਕੰਪਲੀਟ ਹੋ ਚੁੱਕੇ ਨੇ ਜਿਹੜੇ ਹੈਂਡ ਪੰਪ ਹੈ ਬਾਕੀ ਲੱਗਣ ਵਾਲੇ ਰਹਿੰਦੇ ਨੇ ਇਹ ਉਸ ਤੋਂ ਪਹਿਲਾਂ ਦੇ ਨੇ ਜੀ ਇੱਥੇ ਉਹ ਨੰਬਰਿੰਗ ਉਦੋਂ ਨਹੀਂ ਸੀ ਕੀਤੀ ਹੈ ਤਖਤੀਆਂ ਜਿਹੜੀਆਂ ਉਦੋਂ ਵੈਸੇ ਲਵਾਈਆਂ ਸੀ ਸੇਮ ਪੈਟਰਨ ਅਸੀਂ ਸੇਮ ਰੱਖਿਆ ਜਿਵੇਂ ਤੁਹਾਨੂੰ ਦੱਸਿਆ ਆਹ ਪਹਿਲਾਂ ਲੋਹੇ ਦੇ ਦਰਵਾਜ਼ੇ ਸੀ ਨਾਲ ਹੀ ਕਿਚਨ ਇੱਕ ਸਾਡਾ ਯੂਨਿਟ ਆ ਸੀ ਇਸ ਘਰ ਦੇ ਵਿੱਚ ਇੱਥੇ ਮੈਂ ਹੋਰ ਦੱਸਾਂ ਵੀ ਇਹ ਇਹ ਆਹ ਜਿਹੜੀਆਂ ਖੋਤੀਆਂ ਨਾ ਇਹਨਾਂ ਦੋ ਖੋਤੀਆਂ ਰੱਖੀਆਂ ਅਤੇ ਉਹ ਦਾਣੇ ਪੀਂਦੇ ਇਸ ਹੁਣ ਆਹ ਚੌਲ ਪੀਂਦੇ ਸੁਬਹਾ ਤੋਂ ਸ਼ਾਮ ਤੱਕ ਜਿਹੜਾ ਚਲਾਈ ਰੱਖਦੇ ਅਤੇ ਕਿਉਂਕਿ ਇਹਨਾਂ ਦੇ ਜਵਾਕ ਵਾਹ ਵਾਹਵਾ ਨੇ ਅਤੇ ਆਟਾ ਖਾ ਲੈਂਦੇ ਇੱਕੋ ਦਿਨ 'ਚ ਕਿਉਂਕਿ ਬਿਜਲੀ ਪਾਣੀ ਦਾ ਹੈ ਨਹੀਂ ਗਾ ਇੱਥੇ ਇੰਤਜ਼ਾਮ ਅਤੇ ਇਹ ਚੱਕੀ ਦਾ ਆਟਾ ਉਟਾ ਇੱਥੋਂ ਪੀ ਕੇ ਗੁੰਨ ਕੇ ਸ਼ਾਮੀ ਪਕਾ ਕੇ ਅਤੇ ਇਵੇਂ ਖਾਂਦੇ ਅੱਛਾ ਇਹ ਮੁੜ ਕੇ ਆਟਾ ਇਹਨਾਂ ਦਾ ਗੁੰਨਣਾ ਆਟਾ ਪੀਣਾ ਚੱਕੀ ਪੀਂਦੀ ਨਹੀਂ ਪਾਈ ਹਾਂ ਇਹ ਇਧਰੋਂ ਦੀ ਡਿੱਕਣ ਅਸੀਂ ਉਧਰ ਦੀ ਆ ਗਏ ਯਾਰ ਠੀਕ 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 ਅੱਛਾ
ਇਹ ਫੁੱਲ ਸਾਡੇ ਬਣਦੇ ਨਹੀਂ ਵੈਸੇ ਉਹ ਦੋਸਤੋ ਠੀਕ ਹੋ ਵੱਲ ਲੋ ਉਹ ਚਾਚਾ ਚਾਚਾ ਕੀ ਹਾਲ ਏ ਠੀਕ ਹੈ ਭਾਈ ਸਾਹਿਬ ਉਹ ਸਾਰੇ ਖੇਲਦੇ ਕੋਈ ਨਾ ਖੇਲ ਕੇ ਜ਼ਰਾ ਖੇਲ ਕੇ ਇਹ ਕਰਨਾ ਖਿਲੋ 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 ਅਸੀਂ ਇਸ ਵੇਲੇ ਰਾਜਨਪੁਰ ਦੇ ਪਿੰਡ ਕੰਦਲ ਅਤੇ ਲਜਵਾਣੀ ਦੇ ਵਿੱਚ ਫਿਰਨ ਡੇ ਹਾਂ ਪਿਛਲੇ ਕੁਛ ਟਾਈਮ ਤੋਂ ਜਦੋਂ ਫਲੱਡ ਆਇਆ ਸੀ 2022 'ਚ ਉਸ ਤੋਂ ਬਾਅਦ ਸੈਕਿੰਡ ਫੇਜ਼ ਦੇ ਵਿੱਚ ਅਸੀਂ ਘਰਾਂ ਦੀ ਤਮੀਰ ਸ਼ੁਰੂ ਕੀਤੀ ਸੀ ਖਾਲਸਾ ਏਡ ਦੀ ਟੀਮ ਵੱਲੋਂ ਮੈਂ ਉਹਨੂੰ ਕੋਆਰਡੀਨੇਟ ਕਰਦਾ ਪਾਕਿਸਤਾਨ ਦੇ ਸਾਰੇ ਪ੍ਰੋਜੈਕਟਸ ਨੂੰ ਲੈ ਕੇ ਸੋ ਇਸ ਵੇਲੇ ਅਸੀਂ ਉੱਥੇ ਫਿਰਦੇ ਪਏ ਹਾਂ ਤਕਰੀਬਨ ਸਾਡੇ ਅਸੀਂ ਕਮਿਟ ਕੀਤਾ ਸੀ ਕੋਈ 75 ਘਰ ਜਿਹੜੇ ਵਾ ਇੱਥੇ ਬਣਾਵਾਂਗੇ ਹੁਣ ਤੱਕ ਸਾਡੇ ਕੋਈ 32 ਦੇ ਕੋਲ ਅਸੀਂ ਪਹੁੰਚ ਚੁੱਕੇ ਹਾਂ ਹੋਪਫੁਲੀ ਅਗਲੇ ਕੁਛ ਦਿਨਾਂ ਦੇ ਵਿੱਚ ਅਸੀਂ ਇਹਨੂੰ ਸਪੀਡ ਅਪ ਕਰ ਦਿੱਤਾ ਅਗਲੇ 2 ਮਹੀਨੇ ਵਿੱਚ ਖਤਮ ਕਰਾਂਗੇ ਅਤੇ 500 ਦੇ ਕਰੀਬ ਜਿਹੜੇ ਹੈਂਡ ਪੰਪ ਲਾਏ ਨੇ ਇੱਥੇ ਬਹੁਤ ਬੁਰੇ ਹਾਲਾਤ ਸਨ ਬੱਚੇ ਪਹਿਲਾਂ ਜਿਹੜਾ ਬਾਰਿਸ਼ੀ ਪਾਣੀ ਸੀ ਉਹਦਾ ਭਰ ਕੇ ਪੀਂਦੇ ਸਨ ਹੁਣ ਹੈਂਡ ਪੰਪ ਲਾਏ ਗਏ ਨੇ ਉਸ ਤੋਂ ਬਾਅਦ ਵਾਸ਼ਰੂਮਸ ਜਿਹੜੇ ਨੇ ਬਣਾ ਕੇ ਦਿੱਤੇ ਗਏ ਨੇ ਉਸ ਤੋਂ ਵੱਖ ਇੱਥੇ ਮਸਜਿਦ ਜਿਹੜੀ ਵਾ ਉਹ ਇਸ ਬਸਤੀ ਵਾਸਤੇ ਰਵੀ ਭਾਈ ਸਾਹਿਬ ਨੇ ਖਾਲਸਾ ਏਡ ਨੇ ਤਮੀਰ ਕਰਵਾ ਕੇ ਦਿੱਤੀ ਹੈ ਉਸ ਤੋਂ ਵੱਖ ਬਹੁਤ ਸਾਰੇ ਇਸ ਤਰ੍ਹਾਂ ਦੇ ਜਿਹੜੇ ਪ੍ਰੋਜੈਕਟਸ ਨੇ ਉਹ ਪਾਕਿਸਤਾਨ ਦੇ ਵਿੱਚ ਚੱਲਦੇ ਪਏ ਨੇ ਅਸੀਂ ਇਸ ਵਾਰੀ ਜਿਹੜਾ ਫਲੱਡ ਆਇਆ ਸਤਲੁਜ ਉੱਥੇ ਬਹੁਤ ਸਾਰਾ ਉਹਨਾਂ ਦੀ ਹੈਲਪ ਦੇ ਨਾਲ ਅਸੀਂ ਸੇਵਾ ਜਿਹੜੀ ਨਿਭਾਈ ਹੋਪਫੁਲੀ ਇਸ ਸੇਵਾ ਨੂੰ ਲੈ ਕੇ ਅਸੀਂ ਇਸ ਜਿਹਨੇ ਜਿਹੜੀ ਮੇਰੀ ਡਿਊਟੀ ਲੱਗੀ ਆ ਭਾਈ ਸਾਹਿਬ ਨਾਲ ਲਾਈ ਹੈ ਉਹਦੇ ਵੱਲੋਂ ਅਸੀਂ ਉੱਥੇ ਪੂਰੇ ਉਤਰਾਂਗੇ ਅਸੀਂ ਇਸ ਫੇਜ਼ ਨੂੰ ਲੈ ਕੇ ਜਿਹੜਾ ਸਾਡਾ ਪਹਿਲਾਂ ਚੱਲਦਾ ਸੀ ਉਸ ਤੋਂ ਬਾਅਦ ਦੂਜਾ ਉਹਨੂੰ ਜਲਦ ਤੋਂ ਜਲਦ ਆਪਾਂ ਕੰਪਲੀਟ ਕਰਨ ਵਾਲੇ ਪਾਸੇ ਜਿਹੜੇ ਉਹ ਜਾਣ ਰਹੇ ਹਾਂ ਇੱਥੋਂ ਦੇ ਲੋਕ ਬਹੁਤ ਖੁਸ਼ ਨੇ ਜਿਨ੍ਹਾਂ ਜਿਨ੍ਹਾਂ ਦੇ ਘਰ ਤਮੀਰ ਹੋ ਚੁੱਕੇ ਨੇ ਸਾਰਿਆਂ ਤੱਕ ਤਾਂ ਪਹੁੰਚਿਆ ਨਹੀਂ ਜਾ ਸਕਦਾ ਲੇਕਿਨ ਜਿੰਨਿਆਂ ਤੱਕ ਪਹੁੰਚ ਰਹੇ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਮੁਸਤਹਿਕ ਉਹ ਹੱਕਦਾਰ ਲੋਕ ਉਹਨਾਂ ਨੂੰ ਬਣਾ ਕੇ ਦਿੱਤੇ ਜਾਣ ਘਰ ਜਿਨ੍ਹਾਂ ਦੀ ਲੋੜ ਹੈ